ਕਹਿੰਦਾ ਸੈਲਫੀਆਂ ਨੇ ਤੇ ਕੁੱਕੀ ਵੀ ਦੇਖਦਾ ਜੀ। ਹਾਂਜੀ ਬਸ ਕਰੋ ਮਹਾਰਾਜ ਡੌਨ ਸਾਹਿਬ ਡੌਨ ਦੀ ਬਣਾਤੀ ਯਾਰੀ ਵਿੱਚ ਹੀ ਪਾਣੀ ਦਾ ਦੇਖੋ ਕਿੱਦਾਂ ਆ। ਰੁਕ ਗਿਆ ਉਹ ਪਿੱਛੇ ਹੀ ਰੁਕ ਗਿਆ ਉੱਥੇ ਹੀ ਆ ਰਿਹਾ ਪਾਣੀ ਇਹਦਾ ਮਤਲਬ ਉਹੀ ਪਾਣੀ ਉਹ ਆ ਦੇਖੋ ਪਾਣੀ ਸੜਕ ਦੇ ਉੱਪਰ ਦੀ ਜੱਗ ਬਣੀ ਸਾਡੇ ਰਿੱਕੀ ਜੋ ਸੱਚ ਨਾਲ ਲਿਓ ਪਾਈਆਂ ਹੋਣੀਆਂ ਉਹਨੇ ਹਾਂ ਤੂੰ ਕਰਾਓ ਉਹ ਨਾ ਕੌਣ ਰਿੱਕੀ ਹੋਏ ਉਦੋਂ ਮੇਲੇ ਜਿਹੜਾ ਸੀਗਾ ਹਾਂ ਇਹ ਆਪਣਾ ਮੱਜੀ ਵੀ ਆ ਗਿਆ ਹੋਰ ਨਾ ਪਾਉਂਦੇ ਪਾਉਂਦੇ ਤੇ ਉਹ ਦੇਖੀ ਨਹੀਂ ਇਹਦਾ ਵੀਡੀਓ ਹਾਂ ਇਹਨੂੰ ਹੋਇਆ ਹੋਰ ਨਾ ਪਾਉਂਦੇ ਪਾਉਂਦੇ ਆਵੇਂ ਲੰਮਾ ਪਈ ਵਿੱਚ ਹੈਲੋ ਪੰਪ ਤਾਂ ਨਹੀਂ ਡੁੱਬਾ ਆ ਉਹ ਪੈਸੇ ਹੀ ਆ ਉੱਤੇ ਆ ਜਾਓ ਹੋਰ ਨੂੰ ਨਹੀਂ ਉਹ ਪਿਛਲੀ ਵਾਰ ਜ਼ਿਆਦਾ ਐਡ ਗੰਗਾ ਜਮਨਾ ਪਿਛਲੀ ਵਾਰ ਤਾਂ ਬਹੁਤ ਆ ਖੇਤਾਂ ਦਾ ਪਾਣੀ ਆ ਪਿਛਲੀ ਵਾਰ ਲਾਲ ਪਾਣੀ ਚੋਗਾ ਹਾਂ ਨਹੀਂ ਬੰਨ ਲੱਗਿਆ ਸੀ ਬਰਾਬਰ ਜਾਂਦਾ ਸੀ ਪਾਣੀ ਦਾ ਆਹ ਭਰਾਵਾ ਸਾਰਾ ਕੁਝ ਹਟ ਗਿਆ ਇੱਥੋਂ ਮੁੰਡਾ ਨਹੀਂ ਗਿਆ ਹਲੇ ਇੰਨੇ ਫਰਕ ਆ ਹੀ ਹਟ ਗਿਆ ਇਹਨਾਂ ਨੂੰ